ਖਾਣਾ ਹੀ ਅਮਰੂਦ? ਮਟਰ ਪਾਇਆ ਮੂੰਹ 'ਚ, ਖਾ ਰਿਹਾ ਖਾ ਰਿਹਾ ਓਏ ਖਾ ਰਿਹਾ। ਚਲੋ ਮੇਰੀ ਆਹ ਟੈਨਸ਼ਨ ਤਾਂ ਮੁੱਕੀ। ਆਹ ਜੋੜਾ ਜਿਹਦੀ ਮੈਂ ਗੱਲ ਕਰਨ ਦਿਆਂ ਸੀ, ਆਹ ਖੜਾ ਆਲੇ ਦੋ ਉਰਲੇ, ਇਹਨਾਂ ਦੀ ਮੈਂ ਤੁਹਾਨੂੰ ਗੱਲ ਦੱਸਣਾ ਹੈ ਕਿ ਤੁਹਾਨੂੰ ਦਹਾਨਾ ਬੜੇ ਪਿਆਰੇ ਆ। ਸਲਾਮ ਵਾਲੇਕਮ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਥੋੜ੍ਹੀ ਜਿਹੀ ਜਲਦੀ ਹੈ, ਇਸ ਕਰਕੇ ਜਲਦੀ ਜਲਦੀ ਚੁੱਕ ਕੇ ਪਿੰਜਰੇ ਬਾਹਰ ਲਿਆ ਕੇ ਰੱਖ ਲਏ ਆ। ਮੈਂ ਮੰਡੀ ਜਾਣਾ ਵਾ ਕਿਉਂਕਿ ਟਾਈਮ ਥੋੜ੍ਹਾ ਵਾ। ਆ ਬਰਤਨ ਇਹਨਾਂ ਦੇ ਸਾਫ਼ ਕੀਤੇ ਆ, ਇਹਨਾਂ ਨੂੰ ਮੈਂ ਕਿਹਾ ਹੁਣ ਪਾ ਦਿਆਂ, ਜਿਹੜਾ ਕੋਈ ਇਹਨਾਂ ਦੀ ਜਾਣ ਤੋਂ ਪਹਿਲੇ ਸੇਵਾ ਕਰ ਜਾਵਾਂ। ਮੁੜ ਕੇ ਮੈਂ ਕਿਹਾ ਮੈਨੂੰ ਉੱਥੇ ਮੰਡੀ ਲੱਗ ਜਾਣਾ ਟਾਈਮ ਚੰਗਾ ਭਲਾ। ਆਹ ਤੋਤੇ ਵਾਸਤੇ ਪਾ ਕੇ ਲਿਆਇਆ ਵਾਂ ਅੰਦਰੋਂ ਮੈਂ। ਟਮਾਟਰ ਆ, ਹਰੀ ਮਿਰਚ ਆ, ਨਾਲ ਮਟਰ ਆ। ਇਹ ਮਾਨੀ ਭਾਈ ਨੇ ਦੱਸਿਆ ਸੀ ਜੀ ਇਹਦਾ ਸੁਬਹਾ ਸੁਬਹਾ ਦਾ ਮੈਨਿਊ ਆ। ਤੋਤਾ ਮੇਰੇ ਕੋਲ ਡਰਦਾ ਹਲੇ ਵੀ ਨਾ, ਇਹ ਹਜੇ ਨੂੰ ਮੇਰੀ ਆਦਤ ਨਹੀਂ ਹੋਈ। ਮੀਆਂ ਮਿੱਠੂ ਖਾਣਾ ਪੀਣਾ, ਖਾਣਾ ਪੀਣਾ, ਤੇਰਾ ਖਾਣਾ ਆਇਆ ਮਿੱਠੂ, ਮੀਆਂ ਮਿੱਠੂ, ਮੀਆਂ ਮਿੱਠੂ। ਇਹਦਾ ਇਹਨੂੰ ਨਾ ਬੋਲਣਾ ਸਿਖਾਉਣਾ ਵਾ, ਇਹ ਬੋਲਦਾ ਵਾ। ਮੈਨੂੰ ਹਜੇ ਤੱਕ ਇਹ ਨਹੀਂ ਸਮਝ ਲੱਗੀ ਕਿ ਉਹ ਕਿੱਦਾਂ ਇਹਨੂੰ ਸਿਖਾਉਣਾ। ਇਹ ਬੋਲਦਾ ਵਾ ਸਿਰਫ ਦੋ ਤਿੰਨ ਲਫ਼ਜ਼ ਬੋਲਦਾ ਵਾ, ਦੋ ਤਿੰਨ ਲਫ਼ਜ਼ ਨਹੀਂ ਬਲਕਿ ਇੰਨਾ ਕੀ ਬੋਲਦਾ ਵਾ, ਮੀਆਂ ਮਿੱਠੂ, ਮੀਆਂ ਮਿੱਠੂ। ਪਾਣੀ ਠੰਡਾ ਪਾ ਕੇ ਲਿਆ ਕੇ ਰੱਖ ਦਿੰਦਾ, ਆ ਪਾਣੀ ਠੰਡਾ ਹੀ ਪਾਇਆ। ਚੱਲ ਬਈ ਠੰਡਾ ਪਾਣੀ, ਮੌਜਾਂ ਮਾਰੇ। ਦੁਪਹਿਰ ਪੈ ਜਾਂਦੀ ਹੈ ਫਿਰ ਮੈਨੂੰ ਆਉਂਦਿਆਂ ਆਉਂਦਿਆਂ। ਚਲੋ ਮੇਰੇ ਆਉਣ ਤੱਕ ਨਾ ਇਹਨਾਂ ਦਾ ਸਰਕਲ ਚੱਲਦਾ ਰਹੇਗਾ। ਚਿੜੀਆਂ ਵਾਸਤੇ ਬਾਜਰਾ ਪਾਇਆ ਲਿਆ ਕੇ। ਹੈਲੋ ਹੈਲੋ ਚਿੜੀਓ, ਹੈਲੋ। ਚਲੋ ਜੀ ਆ ਚੁੱਕੋ ਆਪਣਾ ਖਾਣਾ, ਖਾਣਾ ਖਾਓ ਅਤੇ ਸਾਰਾ ਦਿਨ ਮੈਨੂੰ ਯਾਦ ਕਰਿਓ। ਹੈ ਅੱਜ ਉਹ ਚੌਥੀ ਵੀ ਬਾਹਰ ਆਈ ਜਿਹੜੀ ਅੰਦਰ ਬੈਠੀ ਹੈ, ਦੂਸਰੀ ਆ। ਇਹਨਾਂ ਨੇ ਮੈਨੂੰ ਸ਼ੱਕ ਪੈਂਦਾ ਆਂਡੇ ਦੇਣੇ ਆ। ਅੱਜ ਮੈਂ ਕੋਸ਼ਿਸ਼ ਕਰਾਂਗਾ ਵਾਪਸੀ ਨਾ ਤੂੜੀ ਲੈ ਕੇ ਆਵਾਂਗਾ। ਆਉਂਦਾ ਮੇਰੇ ਕੋਲ ਨਾ ਹਲੇ ਆ ਖੁੱਲ੍ਹਣ ਨਹੀਂ ਦਿਆ, ਆ ਇਹਦਾ ਲਾਕ ਨਾ ਇੱਥੋਂ ਅੜਦਾ। ਇਹ ਅੱਜ ਮੈਂ ਕੋਸ਼ਿਸ਼ ਕਰਾਂਗਾ ਪਲਾਸ ਮੈਨੂੰ ਲੱਭ ਜੇ ਕਿਤੋਂ, ਇਹਦਾ ਮੂੰਹ ਇੱਥੋਂ ਨੂੰ ਐਂ ਕਰਕੇ ਨੱਪ ਕੇ ਬੰਦ ਕਰਾਂਗਾ ਥੋੜ੍ਹਾ ਜਿਹਾ, ਤਾਂ ਫਿਰ ਇਹ ਖੁੱਲ੍ਹ ਜਿਹਾ ਕਰੇਗਾ। ਹੈਲੋ, ਇਹਨਾਂ ਨੇ ਹੌਲੀ ਹੌਲੀ ਮੇਰੇ ਆਦੀ ਹੋ ਜਾਣਾ ਮੈਨੂੰ ਸ਼ੱਕ ਪੈਂਦਾ, ਅਤੇ ਤੋਤਾ ਅਜੇ ਤੱਕ ਮੈਨੂੰ ਡਰ ਡਰ ਕੇ ਵਹਾਉਂਦਾ। ਮੀਆਂ ਮਿੱਟੂ, ਮੀਆਂ ਮਿੱਟੂ, ਮੀਆਂ ਮਿੱਟੂ, ਮੀਆਂ ਮਿੱਟੂ। ਠੰਡਾ ਪਾਣੀ ਪਾਤਾ ਹੀ ਤੈਨੂੰ ਪੀਲਾ ਮੇਰੇ ਆਉਣ ਤੋਂ ਪਹਿਲੇ ਪਹਿਲੇ। ਮੀਆਂ ਮਿੱਟੂ, ਮੀਆਂ ਮਿੱਟੂ, ਮੀਆਂ ਮਿੱਟੂ। ਸਾਨੂੰ ਤਾਂ ਸੀਟੀ ਵੀ ਨਹੀਂ ਮਾਰਨੀ ਆਉਂਦੀ, ਬੋਲਦਾ ਵੀ ਨਹੀਂ ਗਾ। ਇਹ ਹਜੇ ਨਾ ਨਾਰਾਜ਼ਗੀ ਦਾ ਇਜ਼ਹਾਰ ਕਰਦਾ, ਮੈਨੂੰ ਸ਼ੱਕ ਪੈਂਦਾ ਇਹ ਖਾਂਦਾ ਪੀਂਦਾ ਨਹੀਂ ਗਾ। ਇਹਨੂੰ ਮੈਂ ਜੋ ਵੀ ਪਾਉਂਦਾ ਨਾ ਇਹ ਖਰਾਬ ਕਰ ਦਿੰਦਾ। ਉਹਦੀ ਵਜ੍ਹਾ ਇਹ ਕਿ ਮੈਂ ਤੁਹਾਨੂੰ ਦਿਖਾਉਂਦਾ ਇੱਕ ਮਿੰਟ ਜ਼ਰਾ, ਆਹ ਮੈਨੂੰ ਲਾਕ ਲਾ ਲੈਣ ਦਿਓ। ਚੱਲ ਬਈ ਆਹ ਲਾਕ ਲਾ ਦਿੱਤਾ, ਉਹ ਮੈਂ ਤੁਹਾਨੂੰ ਦਿਖਾਉਂਦਾ। ਜਾਂ ਤੋਂ ਡਰਦਾ ਨਾ ਚੁੱਕ ਕੇ ਰਾਤ ਨੂੰ ਇੱਥੇ ਅੰਦਰ ਲਿਆ ਕੇ ਰੱਖ ਦਿੰਦਾ ਨਾ, ਕਿ ਇਹ ਨਾ ਹੋਵੇ ਕਿ ਬਾਹਰੋਂ ਬਿੱਲੀ ਕੰਮ ਪਾ ਜੇ ਇਹਨੂੰ। ਅਤੇ ਜੋ ਵੀ ਇਹਨਾਂ ਖਾਂਦਾ ਪੀਂਦਾ ਇਹ ਇੱਥੇ ਚੂੰਝਾਂ ਮਾਰ ਮਾਰ ਕੇ ਨਾ ਸਾਰਾ ਖਲਾਰਾ ਪਾ ਦਿੰਦਾ, ਜਿਹੜੀ ਸ਼ੈ ਨੂੰ ਪਾਈ ਦੀ ਨਾ ਖਾਣ ਨੂੰ ਉਹ ਸਾਰੀ ਖਿਲਾਰ ਦਿੰਦਾ। ਹੁਣ ਜਿਸ ਤਰ੍ਹਾਂ ਕਿ ਇਹਨੂੰ ਆਹ ਪਾਈਆਂ ਮਿਰਚਾਂ ਵਾ, ਟਮਾਟਰ ਆ, ਮਟਰ ਆ, ਇਹਨੇ ਚੂੰਝਾਂ ਮਾਰਨੀਆਂ ਨੇ, ਚੂੰਝਾਂ ਮਾਰ ਮਾਰ ਕੇ ਉਹਦੇ ਦਾਣੇ ਦਾਣੇ ਤੁਪਕੇ ਤੁਪਕੇ ਕਰਕੇ ਤਾਂ ਸਾਰੇ ਸੁੱਟ ਦੇਣੇ। ਦੁਪਹਿਰ ਨੂੰ ਰੋਟੀ ਦੀ ਬੁਰਕੀ ਪਾਉਂਦਾ ਵਾ ਮੈਂ, ਉਹਨੂੰ ਚੁੰਝਾਂ ਮਾਰ ਮਾਰ ਕੇ ਨਾ ਤੁਪਕੇ ਤੁਪਕੇ ਕਰਕੇ ਥੱਲੇ ਸੁੱਟ ਦਿੰਦਾ ਵਾ, ਅਤੇ ਇੱਕ ਅੱਧੀ ਬੁਰਕੀ ਚੋਕ ਕੇ ਤਾਂ ਪਾਣੀ 'ਚ ਸੁੱਟ ਲੈਂਦਾ, ਗਿੱਲੀ ਕਰ ਲੈਂਦਾ। ਉਹ ਫਿਰ ਪਤਾ ਨਹੀਂ ਖਾਂਦਾ ਜਾਂ ਨਹੀਂ ਖਾਂਦਾ, ਜ਼ਾਇਆ ਬਹੁਤ ਕਰਦਾ।
ਮੈਨੂੰ ਅਜੇ ਡਰ ਆ ਕਿ ਪਤਾ ਨਹੀਂ ਅਜੇ ਇਹਨਾਂ ਦਾ ਦਿਲ ਨਹੀਂ ਲੱਗਣ ਦਿਆ, ਤਦ ਕਰਕੇ ਕੁਛ ਖਾਂਦੇ ਨਹੀਂ ਗੇ। ਬਾਹਰ ਫਰੂਟ ਵਾਲਾ ਆਇਆ ਸੀਗਾ ਕੁਦਰਤੀ ਗੱਲ, ਇਹਦੇ ਵਾਸਤੇ ਅਮਰੂਦ ਲੈਣੇ ਸੀ ਅਤੇ ਅਮਰੂਦ ਨਹੀਂ ਲੱਭਣ ਦੇ ਕੱਲ੍ਹ ਦੇ। ਅੱਜ ਉਹਦੇ ਕੋਲ ਤਾਜ਼ਾ ਅਮਰੂਦ ਨਹੀਂ ਸੀਗੇ, ਅਮਰੂਦ ਮੈਂ ਲੈ ਲਏ ਦੋ ਨਿੱਕੇ ਨਿੱਕੇ, ਨਾਲ ਮੈਂ ਲੈ ਲਏ ਕੇਲੇ। ਮੈਂ ਕਿਹਾ ਚਲੋ ਅੱਜ ਦੀ ਦਿਹਾੜੀ ਦਾ ਗੁਜ਼ਾਰਾ ਕਰਾਉਂਦੇ ਹਾਂ, ਕੱਲ੍ਹ ਨੂੰ ਫਿਰ ਮੈਂ ਅੱਜ ਮੰਡੀ ਜਾਣਾ ਜੀ, ਰਸਤੇ 'ਚੋਂ ਮਿਲੇ ਲਿਆਂਦਾ ਲੈ ਆਵਾਂਗਾ ਮਿੱਠੂ ਓਏ ਮੀਆਂ ਮਿੱਠੂ। ਆਹ ਵੇਖ ਕੇਲੇ ਅਤੇ ਅਮਰੂਦ ਲੈ ਕੇ ਆਇਆ ਤੇਲੀ, ਖਾਣਾ ਅਮਰੂਦ। ਮਟਰ ਪਾਇਆ ਮੂੰਹ 'ਚ, ਖਾ ਰਿਹਾ ਖਾ ਰਿਹਾ ਓਏ ਖਾ ਰਿਹਾ। ਚਲੋ ਮੇਰੀ ਆਹ ਟੈਨਸ਼ਨ ਤਾਂ ਮੁੱਕੀ, ਖਾ ਰਿਹਾ ਅੱਲਾ ਖੈਰ ਕਰੇ। ਮੈਨੂੰ ਇਹ ਟੈਨਸ਼ਨ ਲੱਗੀ ਸੀ ਖਾਂਦਾ ਕੁਛ ਨਹੀਂ, ਖਾਂਦਾ ਕੁਛ ਨਹੀਂ, ਖਾ ਰਿਹਾ ਮਟਰ। ਤੁਸੀਂ ਵੀ ਖਾਓ, ਤੁਹਾਡੇ ਵਾਸਤੇ ਬਾਜਰਾ ਲੈ ਕੇ ਆਇਆ, ਐਡੀ ਦੂਰੋਂ ਪਾ ਗਿਆ ਤੁਹਾਡੀ ਪਲੇਟ 'ਚ। ਖਾਲਾ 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 ਖਾ ਰਿਹਾ। ਬਾਕੀ ਅਮਰੂਦ ਇਹਨਾਂ ਵਾਸਤੇ ਦੋ ਕੁ ਚੁੱਕ ਕੇ ਲਿਆਇਆ, ਉੱਥੋਂ ਨਾਲ ਕੇਲੇ ਲੈ ਆਇਆ ਵਾਂ। ਫਾਈਨਲੀ ਮੰਡੀ ਅਸੀਂ ਪਹੁੰਚ ਆਏ ਹਾਂ। ਸਭ ਤੋਂ ਪਹਿਲੇ ਤੁਹਾਨੂੰ ਮੈਂ ਮੰਡੀ ਦੀ ਰੌਣਕ ਦਿਖਾ ਦਾਂ ਐਡੀ, ਫਿਰ ਤੁਸੀਂ ਕਹਿਣਾ ਰੌਣਕ ਰੌਣਕ ਕੋਈ ਨਹੀਂ, ਮੰਡੀ ਅੱਜ ਵਿਹਲੀ ਆ। ਬਸ ਹੁਣ 5-7 ਦੱਸ ਦੇਣੀ ਆ, ਉਸ ਤੋਂ ਬਾਅਦ ਫਿਰ ਹੋ ਜਾਣਾ ਠੀਕ, ਕਿਉਂਕਿ ਅੱਗੋਂ ਫਿਰ ਵੱਡੀ ਅਤੇ ਜਾਨਵਰ ਆਉਣ ਲੱਗ ਪੈਣੇ ਸਾਰੇ ਹੀ। ਮੰਡੀ 'ਚ ਹਲੇ ਗਾਹਕ ਗੂਹਕ ਤਾਂ ਕੋਈ ਨਹੀਂ, ਉੱਦਾਂ ਮੈਂ ਤੁਹਾਨੂੰ ਆ ਜਾਨਵਰ ਦਿਖਾਉਂਦਾ ਵਾਂ। ਆਹ ਦੇਖੋ ਆਹ ਬੱਕਰਾ, ਆਹ ਬੱਕਰਾ, ਇਹ ਸਾਰੇ ਹੀ ਆਲਮੋਸਟ ਇੱਕੋ ਇੱਕੋ ਜਿੱਡੇ ਚੈੱਕ ਕਰ ਰਹੇ ਹੋ, ਮਾਸ਼ਾਅੱਲਾ ਕਿੱਡਾ ਵਾ ਇਹ। ਆਹ ਦੇਖੋ ਆਹ ਦੇਖੋ ਮਾਸ਼ਾਅੱਲਾ, ਆਹ ਦੋਵੇਂ ਨੇ ਤਾਂ ਮੇਰੇ ਵਾਲੇ ਵੇਖਣ ਇੱਦਾਂ ਦੇ ਜਿੱਦਾਂ ਮੈਂ ਇਹਨਾਂ ਦਾ ਕੋਈ ਮਕਰੂਜ਼ ਹਾਂ ਇਹ। ਆਹ ਦੇਖੋ ਆਹ ਦੇਖੋ, ਆਹ ਜੋੜੀ ਲੱਗਦੀ ਮੈਨੂੰ ਚਿੱਟਿਆਂ ਦੀ, ਅਤੇ ਇਹਦੀ ਅਤੇ ਉਹਦੀ, ਇਹਨਾਂ ਦੋਵਾਂ ਦੀ ਜੋੜੀ ਲੱਗਦੀ ਆ। ਉਹ ਉੱਥੇ ਪਿੱਛੇ ਇੱਕ ਚਿੱਟੇ ਬੱਕਰਿਆਂ ਦਾ ਜੋੜਾ ਖਲੋਤਾ, ਉਸ ਤੋਂ ਬਾਅਦ ਤੁਹਾਨੂੰ ਉਹ ਦਿਖਾਉਂਦਾ ਵੀ ਬੜਾ ਪਿਆਰਾ। ਔਰ ਗਾਹਕ ਰੁਕਦਾ ਵਾ, ਵੇਖਦਾ, ਗੱਲ ਕਰਦੇ, ਚੱਲ ਜਾਂਦੇ ਆ, ਪਹੁੰਚ ਤੋਂ ਬਾਹਰ ਆ ਲੋਕਾਂ ਦੀ, ਦੇਖ ਰਹੇ ਹੋ। ਗਰਮੀ ਹੋ ਰਹੀ ਹੈ ਸਰ, ਇਹ ਹੌਲੀ ਹੌਲੀ ਗਰਮੀ ਵਧਣੀ ਆ ਹਲੇ। ਚੱਲੇ ਹਾਈ ਸਾਹਿਬ, ਆਹ ਜੋੜਾ ਜਿਹਦੀ ਮੈਂ ਗੱਲ ਕਰਨ ਦਿਆ ਸੀ, ਆਹ ਖੜਾ ਆਲੇ ਦੋ ਉਰਲੇ, ਇਹਨਾਂ ਦੀ ਮੈਂ ਤੁਹਾਨੂੰ ਗੱਲ ਦੱਸਣਾ ਹੈ ਕਿ ਤੁਹਾਨੂੰ ਦਿਖਾਉਂਦਾ ਬੜੇ ਪਿਆਰੇ ਆ। ਇਹਨਾਂ ਕੋਲ ਗਾਹਕ ਰੁਕਦੇ ਇੱਥੇ ਪਰ ਗਾਹ ਨਿਕਲ ਜਾਂਦੇ, ਕਿਤੇ ਉਹਨਾਂ ਦੀ ਡੀਲ ਹੋ ਨਹੀਂ ਰਹੀ। ਇਹ ਪੁੱਛ ਕੇ ਤੁਹਾਨੂੰ ਦੱਸਾਂਗਾ, ਤਕਰੀਬਨ ਕੋਈ 2.5 ਲੱਖ ਰੁਪਈਆ ਇਹਨਾਂ ਦੀ ਡਿਮਾਂਡ ਆ। ਆਹ ਇੱਕ ਇੱਥੇ ਐਵੇਂ ਆ ਗਿਆ ਕਿਸੇ ਹਸਪਤਾਲ ਹੋਣਾ ਦਾ, ਉੱਧਰੋਂ ਭੱਜ ਕੇ ਇੱਧਰ ਆ ਗਿਆ। ਆਹ ਜੋੜਾ ਇਹ ਕਹਿੰਦਾ ਵੱਖਰਾ ਹੀ ਬੰਨਿਆ, ਉੱਦਾਂ ਦੇ ਇਹਨਾਂ ਦੇ ਜਾਨਵਰ ਆ ਨੇ, ਪਰ ਆਹ ਉਹਨਾਂ ਨੇ ਬੰਨੇ ਇੱਥੇ, ਆ ਜੋੜਾ ਵੱਖਰਾ ਹੀ। ਜਾਨਵਰ ਹੁਣ ਖੋਲ੍ਹ ਖੋਲ੍ਹ ਕੇ ਲਈ ਜਾਂਦੇ ਆ, ਕਿਉਂਕਿ ਟਾਈਮ 12 ਦਾ ਹੋ ਗਿਆ ਵਾ ਅਤੇ ਮੰਡੀ ਦਾ ਟਾਈਮ ਹੋ ਗਿਆ ਵਾ, ਜਿਹੜਾ ਕੋਈ ਗਾਹ ਗੂਹ ਪੈਸੇ ਨਿਕਲ ਗਿਆ। ਆਹ ਤਿੰਨੇ ਇੱਕੋ ਜਿੱਡਾ ਹੀ ਮਾਸ਼ਾਅੱਲਾ। ਉਸਤਾਦ ਜੀ ਜੋੜਾ ਇਹਨਾਂ 'ਚ ਕਿਹੜਾ ਬਣਦਾ? ਆਹ ਉਰਲਾ। ਅੱਛਾ ਮਾਸ਼ਾਅੱਲਾ, ਇਹਦੀ ਕੀ ਡਿਮਾਂਡ ਆ ਭਲਾ? 1.90 ਜੋੜੇ ਦੀ ਡਿਮਾਂਡ ਆ, ਆਹ ਉਰਲੇ ਜੋੜੇ ਦੀ। ਆਹ ਜਿਹੜੇ ਆਹ ਦੋ ਨੇ,
ਆਹ ਵੀ ਜੋੜਾ, ਆਹ ਵੀ ਜੋੜਾ ਹੀ ਲੱਗਦਾ ਮੈਨੂੰ, ਆਹੋ ਜਿੱਦਾਂ ਜਿੱਦਾਂ ਫੜੇ ਆ ਜੋੜੇ ਜੋੜੇ ਕੀਤੇ ਆ ਸਾਰੇ ਜਾ ਰਹੇ। ਚੱਲੇ ਉਸਤਾਦ ਜੀ ਜਾ ਰਹੇ ਆ ਜੀ। ਆਹ ਜੋੜੇ ਦਾ ਹੁਣ ਉਸਤਾਦ ਉਹਨਾਂ ਨੂੰ ਪੁੱਛਣਾ ਜੇ ਉਹ ਇੱਥੇ ਹੈ ਨਹੀਂ ਗੇ, ਪਤਾ ਨਹੀਂ ਕਿੱਧਰ ਨੂੰ ਗਏ, ਆਉਂਦੇ ਤਾਂ ਫਿਰ ਉਹਨਾਂ ਨੂੰ ਪੁੱਛਦੇ ਕਿ ਆਹ ਜੋੜਾ ਕਿੰਨੇ ਦਾ। ਉਹ ਦੂਸਰਾ ਜੋੜਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ ਉੱਧਰ ਤਾਂ ਬੰਦਾ ਆਏ ਨਹੀਂ ਹਾਲੇ ਤੱਕ ਉਹਨਾਂ ਦਾ, ਆਹ ਵੀ ਮਾਸ਼ਾਅੱਲਾ ਖੜ੍ਹੇ ਆ, ਜੋੜਾ ਹੀ ਆ ਸਾਰੇ। ਆਹ ਉਰਲਾ ਜੋੜਾ ਜਾਂ ਪਰਲਾ, ਆਹ ਵੀ ਮਾਸ਼ਾਅੱਲਾ ਪਿਆਰੇ ਲੱਗਦੇ। ਉਸਤਾਦ ਜੀ ਆਪਣੇ ਆਹ ਜਾਨਵਰ ਉਸਤਾਦ ਉਹਨਾਂ ਦੇ, ਆਹ ਬਾਈ ਉਹਨਾਂ ਦੇ, ਅੰਕਲ ਉਹਨਾਂ ਦੇ, ਕਿਹੜੇ ਇਲਾਕੇ 'ਚ ਲੈ ਕੇ ਆਏ, ਕਿਹੜੇ ਇਲਾਕੇ 'ਚ ਲਿਆਏ ਭਲਾ? ਲਈਏ ਤੋਂ, ਆਹ ਮਾਸ਼ਾਅੱਲਾ ਲਈਏ ਤੋਂ ਲੈ ਕੇ ਆਏ ਸਾਰੇ। ਜਾਨਵਰ ਹਜੇ ਬੜਾ ਆਉਂਦਾ ਵਾ ਪਰ ਗਾਹਕ ਨਹੀਂ ਆਇਆ ਉਸ ਹਿਸਾਬ ਨਾਲ ਨਾ। ਮੈਂ ਭਾਈ ਸਾਹਿਬ ਨੂੰ ਪੁੱਛਿਆ, ਕਹਿੰਦੇ ਹੁਣ ਬੁੱਧ ਵਾਲੇ ਦਿਨ ਮੰਡੀ ਲੱਗੇਗੀ ਸਹੀ, ਬੁੱਧ ਵਾਲੇ ਦਿਨ ਗਾਹਕ ਵੀ ਆਏਗਾ ਹਫ਼ਤੇ ਨੂੰ, ਕਹਿੰਦੇ ਰਸ਼ ਘੱਟ ਹੀ ਹੁੰਦਾ ਬੁੱਧ ਨੂੰ ਹੁੰਦਾ ਜ਼ਿਆਦਾਤਰ। ਆਹ ਸਾਰੇ ਇਹਨਾਂ ਦੇ ਆ ਮਾਸ਼ਾਅੱਲਾ, ਉਹ ਉਸਤਾਦ ਨਹੀਂ ਬੈਠੇ। ਹਫ਼ਤਾ ਰਹਿ ਗਿਆ ਸਾਰਾ ਇੱਕ ਡੇਢ ਅੱਗੋਂ, ਫਿਰ ਵੱਡੀ ਈਦ ਦਾ ਕੰਮ ਸ਼ੁਰੂ ਹੋ ਜਾਣਾ ਅਤੇ ਆ ਜਗ੍ਹਾ ਦੇਖ ਲਓ। ਅੱਜ ਜਿੰਨਾ ਏਰੀਆ ਨਾ, ਆਹ ਸਾਰਾ ਏਰੀਆ ਅੱਜ ਜਾਨਵਰਾਂ ਦੇ ਨਾਲ ਹੀ ਭਰਿਆ ਹੋਣਾ। ਇੱਥੇ ਸਾਰੇ ਏਰੀਏ 'ਚ ਵਾੜੇ ਲੱਗਣੇ ਆ ਛੋਟੇ ਜਾਨਵਰਾਂ ਦੇ, ਉਹ ਪਿੱਛੋਂ ਲੈ ਕੇ ਆ ਇੱਧਰ ਸਾਰਾ ਏਰੀਆ, ਉਹ ਉੱਧਰ ਪਿੱਛੇ ਤੱਕ ਜਿੱਥੇ ਤੱਕ ਤੁਹਾਡਾ ਧਿਆਨ ਜਾਏਗਾ, ਜਿੱਥੇ ਤੱਕ ਕੈਮਰਾ ਮੇਰਾ ਜਾ ਸਕੇਗਾ ਨਾ ਉੱਥੇ ਤੱਕ ਵਾੜੇ ਲੱਗ ਜਾਣੇ ਆ। ਫਾਈਨਲੀ ਮੰਡੀਓਂ ਹੋ ਕੇ ਘਰ ਵਾਪਸ ਆ ਗਿਆ ਵਾਂ, ਬੜੀ ਗਰਮੀ ਸੀ ਆਉਂਦਿਆਂ ਸਾਰ, ਮੈਂ ਕਿਹਾ ਪਹਿਲੇ ਮੂੰਹ ਧੋਲਵਾਂ ਫਿਰ ਬਾਕੀ ਵੀਡੀਓ ਛੜੀਓ ਬਾਅਦ 'ਚ ਬਣਾਉਂਦੇ ਹਾਂ। ਆਪਣੇ ਪਰਿੰਦਿਆਂ ਦਾ ਹਾਲ ਚਾਲ ਪੁੱਛ ਲਈਏ, ਹਸਨ ਹੁਣੀ ਆਏ ਆ ਦੇਖਣ, ਹਸਨ ਅਤੇ ਆਈ ਫਾਤਮਾ। ਹਸਨ ਇਹ ਕਿਆ ਹੈ? ਹੈਂ ਬੋ ਤੋਂ ਬੋ ਹੈ ਪੈਰਟ ਹੈਂ? ਅੱਛਾ ਅੱਛਾ ਚਿੜੀਆਂ ਨੇ। ਉਹ ਚੌਥੀ ਨੂੰ ਪਤਾ ਨਹੀਂ ਕੀ ਮਸਲਾ ਵਾ, ਉਹ ਹਲੇ ਵੀ ਬਾਹਰ ਨਹੀਂ ਆਉਂਦੀ, ਅੰਦਰ ਹੀ ਰਹਿੰਦੀ ਉਹ ਦੇਖੋ। ਹੈਂ ਅਤੇ ਆਈ ਫਾਤਮਾ ਕਿਆ ਦੇਖਣੇ ਆਏ ਹੋ? ਹੈਂ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਹਲੇ ਕੁਛ ਨਾ ਪਾਇਓ ਇਹਨੂੰ, ਆ ਕੇ ਫਿਰ ਮੈਂ ਆਪ ਹੀ ਪਾਵਾਂਗਾ। ਇਹਨਾਂ ਨੇ ਮਗਰੋਂ ਕੇਲੇ ਛੇਲੇ ਪਾਏ ਨੇ, ਖਾਣ ਨੂੰ ਨਹੀਂ ਦੇ ਆ, ਕੇਲਾ ਉਹ ਉੱਦਾਂ ਹੀ ਪਿਆ ਵਿੱਚ। ਅਤੇ ਇੱਧਰ ਵੀ ਆ, ਇਹਨਾਂ ਨੇ ਤਾਂ ਨਹੀਂ ਖਾਧਾ ਕੁਛ ਵੀ, ਨਾ ਕੱਲ੍ਹ ਖਰਬੂਜ਼ਾ ਖਾਧਾ ਨਾ ਅੱਜ ਕੇਲਾ ਖਾਧਾ। ਇਹ ਹੁਣ ਮੈਂ ਸਾਫ਼ ਕਰਦਾ ਥੋੜ੍ਹੀ ਦੇਰ ਤੱਕ ਲਾਕ ਸਹੀ ਕਰਕੇ। ਹਾਂਜੀ ਕਿਆ ਕਰ ਰਿਹਾ ਮੇਰਾ ਫਾਤਵਾ? ਮੇਰੇ ਹਿਸਾਬ ਨਾਲ ਅੱਜ ਦੀ ਵੀਡੀਓ ਮੈਂ ਇੱਥੇ ਹੀ ਕਰਦਾ ਖਤਮ, ਅੱਜ ਲਈ ਇੰਨਾ ਹੀ ਬਹੁਤ ਆ। ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਮੈਨੂੰ ਦਿਓ ਇਜਾਜ਼ਤ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਕਮੈਂਟ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਲਾ ਹਾਫਿਜ਼।